ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਸੀ ਯੂਟਿਊਬ ਚੈਨਲ 'ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਉਣ ਵਾਲੀ 20 ਨਵੰਬਰ ਨੂੰ ਬਾਗੜੀਆਂ ਕਪੂਰਥਲਾ ਵਿਖੇ ਵੱਡੀ ਕਬੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਜੀ, ਜਿੱਥੇ ਦੋਸਤੋ 12 ਟੀਮਾਂ ਦੀ ਚੈਂਪੀਅਨਸ਼ਿਪ ਹੋਵੇਗੀ ਜੀ, ਅਤੇ ਦੋਸਤੋ ਜਿੱਥੇ ਵੱਡੇ ਇਨਾਮ ਹੋਣਗੇ। ਅਤੇ ਦੋਸਤੋ ਕੁਝ ਕਬੱਡੀ ਪੇਜਾਂ ਵੱਲੋਂ ਅਪਡੇਟ ਦਿੱਤੀ ਜਾ ਰਹੀ ਹੈ ਕਿ ਕਿਹੜੀਆਂ ਕਿਹੜੀਆਂ ਟੀਮਾਂ ਦੇ ਮੈਚ ਹੋਣਗੇ ਜੀ। ਹਾਂ ਦੋਸਤੋ, ਕਿ ਮੈਚਾਂ ਦੀ ਟਾਈਆਂ ਪੈ ਚੁੱਕੀਆਂ ਹਨ ਅਤੇ ਤੁਸੀਂ ਵੀ ਕਰ ਲਓ ਜੀ ਨੋਟ, ਤੁਹਾਨੂੰ ਵੀ ਦੱਸਦੇ ਹਾਂ। ਹਾਂ ਦੋਸਤੋ, ਪਹਿਲਾ ਮੈਚ ਹੋਵੇਗਾ ਜੀ ਕਪੂਰਥਲਾ ਵਰਸ ਜੀ ਹੁਸ਼ਿਆਰਪੁਰ ਨਵਾਂਸ਼ਹਿਰ ਅਤੇ ਪਠਾਨਕੋਟ ਦਾ। ਦੂਜਾ ਮੈਚ ਜਲੰਧਰ ਵਰਸ ਚ ਬਠਿੰਡਾ ਮਾਨਸਾ ਦਾ ਹੋਵੇਗਾ ਜੀ। ਅਤੇ ਦੋਸਤੋ ਤੀਜਾ ਤਰਨ ਤਾਰਨ ਵਰਸ ਚ ਫਿਰੋਜ਼ਪੁਰ ਫਰੀਦਕੋਟ, ਅਤੇ ਚੌਥਾ ਲੁਧਿਆਣਾ ਪਟਿਆਲਾ ਵਰਸ ਚ ਗੁਰਦਾਸਪੁਰ ਅੰਮ੍ਰਿਤਸਰ, ਅਤੇ ਪੰਜਵਾਂ ਸੰਗਰੂਰ ਬਰਨਾਲਾ ਮਲੇਰਕੋਟਲਾ ਵਰਸ ਚ ਰੋਪੜ ਮੋਹਾਲੀ ਫਤਿਹਗੜ੍ਹ ਸਾਹਿਬ ਜੀ। ਅਤੇ ਦੋਸਤੋ ਛੇਵਾਂ ਹਰਿਆਣਾ ਵਰਸ ਚ ਮੋਗਾ ਮੁਕਤਸਰ ਫਾਜ਼ਿਲਕਾ ਦੀਆਂ ਟੀਮਾਂ ਦੇ ਵਿਚਕਾਰ ਹੋਣਗੇ ਜੀ। ਅਤੇ ਦੋਸਤੋ ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਟੀਮ ਵਿੱਚ ਕਿਹੜਾ ਖਿਡਾਰੀ ਖੇਡੂਗਾ ਜੀ। ਤਾਂ ਦੇਖੋ ਇਹ ਫੋਟੋਆਂ ਜਿਸ ਵਿੱਚ ਸਾਰੇ ਖਿਡਾਰੀਆਂ ਦੀ ਫੋਟੋਆਂ ਦਿੱਤੀਆਂ ਗਈਆਂ ਨੇ, ਅਤੇ ਦੇਖੋ ਜੀ ਕਿਹੜੀ ਟੀਮ ਜਿੱਤੂਗੀ ਅਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ। Thank you.